ਸਤਿ ਸ਼੍ਰੀ ਅਕਾਲ ਦਾ ਪੰਜਾਬ ਟੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਪਿਛਲੇ ਦਿਨੀ ਲੁਧਿਆਣਾ ਤੋਂ ਕਾਂਗਰਸੀ ਐਮਪੀ ਰਵਨੀਤ ਸਿੰਘ ਬਿੱਟੂ ਨੇ ਬਲਜੀਤ ਸਿੰਘ ਦਾਦੂਵਾਲ ਤੇ ਵੱਡੇ ਸਵਾਲ ਖੜੇ ਕੀਤੇ ਸਨ ਕਿ ਜੋ ਵੀ ਪੰਜਾਬ ਦਾ ਮਾਹੌਲ ਇਸ ਵੇਲੇ ਖਰਾਬ ਹੋ ਰਿਹਾ ਉਸ ਪਿੱਛੇ ਬਲਜੀਤ ਸਿੰਘ ਦਾਦੂਵਾਲ ਦਾ ਹੱਥ ਹੋ ਸਕਦਾ ਹੈ। ਹੁਣ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਕਾਂਗਰਸ ਪਾਰਟੀ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਹੁਣ ਵਾਰੀ ਹੈ ਬਿਕਰਮ ਸਿੰਘ ਮਜੀਠੀਆ ਦੀ। ਪੰਜਾਬ ਕੇ ਜੋ ਹਾਲਾਤ ਖਰਾਬ ਹੋ ਰਹੇ ਹੈ, ਆਜ ਤੋਂ ਬਿੱਟੂ ਜੀ ਨੇ ਬਿਆਨ ਦੇ ਦਿਆ ਉਨਕੇ ਐਮਪੀ ਨੇ, ਮੈਂ ਉਨਕੋ ਪੁੱਛਣਾ ਚਾਹਤਾ ਹੂੰ, ਬਿੱਟੂ ਜੀ ਵੋ ਆ ਕੇ ਰਾਤ ਕੇ ਅੰਧੇਰੇ ਮੇਂ ਮਿਲਤਾ ਕਿਸਕੋ ਥਾ, ਵੋ 20 ਕਰੋੜੀ ਕਾਂਗਰਸੀ ਬਾਬਾ ਆਪਕੇ ਮਿਨਿਸਟਰ ਸਾਹਿਬਾਨੋ ਕੋ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪ ਬੋਲਤੇ ਕਿ ਹਾਂ ਮੇਰੇ ਕੋ ਮਿਲ ਕੇ ਗਿਆ, ਸੁੱਖੀ ਰੰਧਾਵਾ ਕੋ ਮਿਲਤਾ ਥਾ, ਪੁਲਿਸ ਉਸਕੇ ਸਕੌਟ ਕੇ ਸਾਥ ਵੋ ਆਤੇ ਥੇ ਔਰ ਜਾਤੇ ਥੇ, ਤੋ ਆਜ ਜੋ ਹਾਲਾਤ ਖਰਾਬ ਹੋ ਰਹੇ ਹੈ ਤੋ ਕਿਆ ਆਪ ਉਸਮੇ ਵੀ ਇਨਕੁਆਇਰੀ ਹੋਣੀ ਚਾਹੀਏ, ਇਹ ਮਿਨਿਸਟਰ ਸਾਹਿਬਾਨੋ ਕੋ ਬੁਲਾਣਾ ਚਾਹੀਏ, ਇਨਕੀ ਇਨਕੁਆਇਰੀ ਹੋਣੀ ਚਾਹੀਏ। ਬਿਕਰਮ ਸਿੰਘ ਮਜੀਠੀਆ ਦਾ ਤਾਂ ਇਹ ਵੀ ਕਹਿਣਾ ਹੈ ਕਿ ਬਲਜੀਤ ਸਿੰਘ ਦਾਦੂਵਾਲ ਨੂੰ ਜੋ 20 ਕਰੋੜ ਰੁਪਇਆ ਵਿਦੇਸ਼ਾਂ ਤੋਂ ਆਇਆ ਹੈ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਸ ਦਾ ਕਨੈਕਸ਼ਨ ਕਿਤੇ ਪੰਜਾਬ ਦੇ ਕਿਸੇ ਮੰਤਰੀ ਨਾਲ ਤਾਂ ਨਹੀਂ। ਆ ਜਬ ਆਪ ਬੋਲਤੇ ਹੋ ਕਿ ਉਹ 20 ਕਰੋੜ ਹੀ ਕਾਂਗਰਸੀ ਬਾਬੇ ਕੋ ਬਗਾਨਾ, ਇਸ ਬਾਤ ਕੀ ਵੀ ਜਾਂਚ ਹੋਏ ਕਿ ਉਹ 20 ਕਰੋੜ ਆਏ ਕਹਾਂ ਸੇ, ਕਿਸ ਕਾਂਗਰਸੀ ਕੇ ਕਿਸੀ ਕੇ ਉਸਮੇ ਅਕਾਊਂਟ ਹੈ, ਕੌਣ ਮਿਨਿਸਟਰ ਉਨਕੋ ਪੈਸੇ ਦਿੱਤੇ ਰਹੇ, ਕਿਉਂਕਿ ਉਹ ਜੋ ਧਰਨਾ ਹੈ ਇਹ ਤੋ ਸਭ ਜਾਣਤੇ ਹੋ ਸਰਕਾਰੀ ਧਰਨਾ ਇੱਕ ਤਰੀਕੇ ਸੇ ਲਗਾਇਆ ਗਿਆ, ਬਤਰੀ ਪ੍ਰਬੰਧ ਸਭ ਕੁਛ ਕੀਆ ਗਿਆ, ਇਸ ਲਈ ਇਨ ਸਾਰੇ ਹਾਲਾਤੋਂ ਮੇਂ ਆਜ ਪੰਜਾਬ ਮੇਂ ਇਨਵੈਸਟਮੈਂਟ ਕਿਆ ਆਨੀ ਥੀ, ਨੌਜਵਾਨ ਕੋ ਨੌਕਰੀ ਕਿਆ ਮਿਲਣਾ ਥਾ, ਆਜ ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਬੜੇ ਖਤਰੇ ਮੇਂ ਹੈ ਔਰ ਉਸਕੇ ਬਹੁਤ ਖਤਰਨਾਕ ਇਲਜ਼ਾਮ ਆਉਣ ਵਾਲੇ ਸਮੇਂ ਮੇਂ ਪੰਜਾਬ ਕੋ ਭੁਗਤਨੇ ਪੈ ਸਕਤੇ ਹੈ। ਪੰਜਾਬ ਦੇ ਖਰਾਬ ਮਾਹੌਲ ਨੂੰ ਲੈ ਕੇ ਬਲਜੀਤ ਸਿੰਘ ਦਾਦੂਵਾਲ ਤੇ ਵਰਨ ਦੇ ਨਾਲ ਨਾਲ ਬਿਕਰਮ ਸਿੰਘ ਮਜੀਠੀਆ ਨੇ ਕੈਪਟਨ ਅਮਰਿੰਦਰ ਸਿੰਘ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਵੇਲੇ ਹੋਈਆਂ ਘਟਨਾਵਾਂ ਨੂੰ ਲੈ ਕੇ ਜੇਕਰ ਸੁਖਬੀਰ ਸਿੰਘ ਬਾਦਲ ਨੂੰ SIT ਸਾਹਮਣੇ ਪੇਸ਼ ਕੀਤਾ ਜਾ ਸਕਦਾ ਹੈ ਤਾਂ ਇੱਕ SIT ਬਣਾ ਕੇ ਹੁਣ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਤਲਬ ਕੀਤਾ ਜਾਣਾ ਚਾਹੀਦਾ ਹੈ। ਇਤਨੀ ਪੋਲੀਟੀਕਲੀ ਮੋਟੀਵੇਟਿਡ ਇਹ ਸਾਰੀ SIT ਹੈ, ये तो इस बात से स्पष्ट हो गई है कि आज तक ऐसा केस नहीं हुआ है जहां पे सरदार प्रकाश सिंह जी बादल एज हेड ऑफ द स्टेट एज चीफ मिनिस्टर या कोई और उदाहरण नहीं जहां पे होम मिनिस्टर या चीफ मिनिस्टर को किसी केस में विटनेस लिया। आज मेरा सवाल है कांग्रेस पार्टी को कि जो दुखदाई बम ब्लास्ट कल अमृतसर में हुए हैं, हम आज करेंगे कि अब SIT आने वाले समय में एक SIT बनाई जाए और कैप्टन अमरिंदर सिंह और उनके जो सीनियर अधिकारी है उनका रोल भी फिर एग्जामिन होना चाहिए, क्योंकि हाई अलर्ट तो बड़ी देर से जारी हुआ था। हाई अलर्ट जारी होने के बाद भी अगर ये कुछ हो रहा है तो बहुत बड़ी फेलियर है। अब ये फेलियर कैसे है ਉਨਕੋ ਵੀ ਫਿਰ ਬੁਲਾ ਕੇ ਪੁੱਛ ਕੇ ਛੋਣੀ ਚਾਹੀਏ। ਦਰਅਸਲ ਰਵਨੀਤ ਸਿੰਘ ਬਿੱਟੂ ਨੇ ਕੁਝ ਦਿਨ ਪਹਿਲਾਂ ਇਹ ਕਿਹਾ ਸੀ ਕਿ ਜੋ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਜਾਂ ਫਿਰ ਅੰਮ੍ਰਿਤਸਰ ਵਿਖੇ ਜੋ ਵੀ ਬੰਬ ਧਮਾਕਾ ਹੋਇਆ ਉਸ ਦੇ ਪਿੱਛੇ ਖਾਲਿਸਤਾਨੀਆਂ ਦਾ ਹੱਥ ਹੋ ਸਕਦਾ ਹੈ ਅਤੇ ਬਲਜੀਤ ਸਿੰਘ ਦਾਦੂਵਾਲ ਖਾਲਿਸਤਾਨੀਆਂ ਦਾ ਏਜੰਟ ਹੈ ਅਤੇ ਜੋ ਵੀ ਬਰਗਾੜੀ ਵਿੱਚ ਧਰਨਾ ਲੱਗਾ ਉਹ ਵੀ ਖਾਲਿਸਤਾਨੀਆਂ ਦੀ ਸਪੋਰਟ ਦੇ ਨਾਲ ਹੀ ਲੱਗਾ ਅਤੇ ਉਹਨਾਂ ਨੂੰ ਸਪੋਰਟ ਕਰਨ ਦੇ ਲਈ ਇਹ ਧਰਨਾ ਲਾਇਆ ਗਿਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਨੇ ਬਰਗਾੜੀ ਧਰਨੇ ਨੂੰ ਲੈ ਕੇ ਆਪਣੀ ਸਥਿਤੀ ਪਹਿਲਾਂ ਤੋਂ ਸਪਸ਼ਟ ਕੀਤੀ ਸੀ ਕਿ ਉਹਨਾਂ ਦੀ ਮੰਗ ਜਾਇਜ਼ ਹੈ ਅਤੇ ਸਰਕਾਰ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਬਰਗਾੜੀ ਦਾ ਧਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਜੋ ਬੇਦਬੇ ਹੋਈਆਂ ਸਨ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਲੱਗਾ ਹੈ ਅਤੇ ਇਸ ਨੂੰ ਲੈ ਕੇ ਸਰਕਾਰ ਨੇ ਕਿਹਾ ਹੈ ਕਿ ਅਸੀਂ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਦੇਵਾਂਗੇ। ਇਸ ਤਰ੍ਹਾਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਬਰਗਾੜੀ ਧਰਨੇ ਦੇ ਨਾਲ ਪੰਜਾਬ ਸਰਕਾਰ ਸਹਿਮਤ ਦਿਖਾਈ ਦੇ ਰਹੀ ਹੈ, ਪਰ ਕਾਂਗਰਸੀ MP ਲੁਧਿਆਣਾ ਤੋਂ ਕਾਂਗਰਸ ਦੇ ਹੀ MP ਰਵਨੀਤ ਸਿੰਘ ਬਿੱਟੂ ਨੇ ਬਿਲਕੁਲ ਵੱਖਰਾ ਬਿਆਨ ਕੁਝ ਦਿਨ ਪਹਿਲਾਂ ਦਿੱਤਾ ਸੀ। ਉਹਨਾਂ ਨੇ ਤਾਂ ਬਲਜੀਤ ਸਿੰਘ ਦਾਦੂਵਾਲ ਨੂੰ ਰੈਫਰੈਂਡਮ 2020 ਦਾ ਸਮਰਥਕ ਉਹਨਾਂ ਦਾ ਏਜੰਟ ਤੱਕ ਕਰਾਰ ਦੇ ਦਿੱਤਾ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਕਾਂਗਰਸ ਸਰਕਾਰ ਦੇ ਖਿਲਾਫ ਹੀ ਮੋਰਚਾ ਖੋਲ ਦਿੱਤਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਧਿਆਨ ਸਿੰਘ ਮੰਡ ਅਤੇ ਬਲਜੀਤ ਸਿੰਘ ਦਾਦੂਵਾਲ ਖਾਲਿਸਤਾਨੀਆਂ ਦੇ ਏਜੰਟ ਨੇ ਅਤੇ ਕਾਂਗਰਸ ਪਾਰਟੀ ਵੀ ਉਹਨਾਂ ਦੇ ਨਾਲ ਮਿਲੀ ਹੋਈ ਹੈ, ਪਰ ਹੁਣ ਜਦੋਂ ਕਾਂਗਰਸੀ MP ਨੇ ਅਜਿਹੇ ਬਿਆਨ ਦੇ ਦਿੱਤੇ ਨੇ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਦੇ ਨਾਲ ਸੰਜੀਵਨੀ ਮਿਲੀ ਹੈ ਅਤੇ ਉਹਨਾਂ ਦੀ ਗੱਲ ਕਿਤਨਾ ਕਿਤੇ ਉਹਨਾਂ ਨੂੰ ਸੱਚੀ ਹੁੰਦੀ ਜਾਪਦੀ ਹੈ। ਪਰ ਇਸ ਸਭ ਦੇ ਵਿੱਚ ਅੰਮ੍ਰਿਤਸਰ ਬੰਬ ਧਮਾਕੇ ਨੂੰ ਲੈ ਕੇ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਦਾ ਦੌਰ ਲਗਾਤਾਰ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਇਸ ਪਿੱਛੇ ਬਲਜੀਤ ਸਿੰਘ ਦਾਦੂਵਾਲ ਦਾ ਹੱਥ ਹੈ। ਬਲਜੀਤ ਸਿੰਘ ਦਾਦੂਵਾਲ ਦਾ ਕਹਿਣਾ ਹੈ ਕਿ ਇਸ ਸਭ ਦੇ ਪਿੱਛੇ ਡੇਰਾ ਪ੍ਰੇਮੀ ਅਤੇ ਸ਼੍ਰੋਮਣੀ ਅਕਾਲੀ ਦਲ ਹੈ। ਇਸ ਤਰ੍ਹਾਂ ਇੱਕ ਦੂਜੇ ਤੇ ਆਰੋਪਾਂ ਦੀ ਰਾਜਨੀਤੀ ਇਸ ਬੰਬ ਧਮਾਕੇ ਤੇ ਵੀ ਕੀਤੀ ਜਾ ਰਹੀ ਹੈ। ਇਸ ਨਾਲ ਸੰਬੰਧਿਤ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਸਰ ਬੰਬ ਧਮਾਕੇ ਦੇ ਪਿੱਛੇ ਕਿਸ ਦਾ ਹੱਥ ਹੋ ਸਕਦਾ ਹੈ? ਇਸ ਬਾਰੇ ਤੁਹਾਡੀ ਕੀ ਰਾਏ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਜੇਕਰ ਤੁਸੀਂ ਅਜੇ ਤੱਕ ਦ ਪੰਜਾਬ ਟੀਵੀ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹੋ ਦ ਪੰਜਾਬ ਟੀਵੀ ਦੇ ਨਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਹਮ ਹਰ ਤਰੀਕੇ ਸੇ ਕੋਆਪਰੇਟ ਕਰੇਂਗੇ, ਹਰ ਤਰੀਕੇ ਸੇ ਜਿੱਥੇ ਵੀ ਸੱਚਾਈ ਸਾਹਮਣੇ ਲਿਆਉਣੇ ਕੀ ਬਾਤ ਹੈ ਹਮ ਸਾਥ ਦੇਂਗੇ। ਮੇਰੇ ਕੋਲ ਇਹ ਵੀ ਆਪਕੋ ਮੈਂ ਬਤਾ ਦੂੰ ਕਿ ਇਹ ਐਜ਼ ਵਿਟਨੈਸ ਉਨਕੋ ਬੁਲਾਇਆ ਗਿਆ ਔਰ ਇਤਨੀ ਪੋਲੀਟੀਕਲੀ ਮੋਟੀਵੇਟਿਡ ਇਹ ਸਾਰੀ ਐਸਆਈਟੀ ਹੈ। ਇਹ ਤੋਂ ਇਸ ਬਾਤ ਸੀ ਸਪਸ਼ਟ ਹੋ ਗਈ ਹੈ ਕਿ ਆਜ ਤੱਕ ਐਸਾ ਕੇਸ ਨਹੀਂ ਹੁਆ ਹੈ ਜਹਾਂ ਪੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਐਜ਼ ਹੈਡ ਆਫ ਦਾ ਸਟੇਟ ਐਜ਼ ਚੀਫ ਮਿਨਿਸਟਰ ਜਾਂ ਕੋਈ ਔਰ ਉਦਾਹਰਣ ਨਹੀਂ ਜਹਾਂ ਪੇ ਹੋਮ ਮਿਨਿਸਟਰ ਜਾਂ ਚੀਫ ਮਿਨਿਸਟਰ ਕੋ ਕਿਸੀ ਕੇਸ ਮੇਂ ਵਿਟਨੈਸ ਲਿਆ। ਆਜ ਮੇਰਾ ਸਵਾਲ ਹੈ ਕਾਂਗਰਸ ਪਾਰਟੀ ਕੋ ਕਿ ਜੋ ਦੁਖਦਾਈ ਬੰਬ ਬਲਾਸਟ ਕੱਲ ਅੰਮ੍ਰਿਤਸਰ ਮੇਂ ਹੋਏ ਹੈ, ਹਮ ਆਸ ਕਰੇਂਗੇ ਕਿ ਅਬ ਐਸਆਈਟੀ ਆਨੇ ਵਾਲੇ ਸਮੇਂ ਮੇਂ ਇੱਕ ਐਸਆਈਟੀ ਬਣਾਈ ਜਾਏ ਔਰ ਕੈਪਟਨ ਅਮਰਿੰਦਰ ਸਿੰਘ ਔਰ ਉਨਕੇ ਜੋ ਸੀਨੀਅਰ ਅਧਿਕਾਰੀ ਹੈ ਉਨਕਾ ਰੋਲ ਵੀ ਫਿਰ ਇਗਜ਼ਾਮਿਨ ਹੋਣਾ ਚਾਹੀਏ ਕਿਉਂਕਿ ਹਾਈ ਅਲਰਟ ਤੋਂ ਬੜੀ ਦੇਰ ਸੇ ਜਾਰੀ ਹੁਆ ਹੁਆ ਥਾ। ਹਾਈ ਅਲਰਟ ਜਾਰੀ ਹੋਣੇ ਕੇ ਬਾਅਦ ਵੀ ਅਗਰ ਇਹ ਕੁਛ ਹੋ ਰਹਾ ਹੈ ਤੇ ਬਹੁਤ ਬੜੀ ਫੇਲੀਅਰ ਹੈ। ਅਬ ਇਹ ਫੇਲੀਅਰ ਕੈਸੇ ਹੈ ਉਨਕੋ ਵੀ ਫਿਰ ਬੁਲਾ ਕੇ ਪੁੱਛਗਿੱਛ ਹੋਣੀ ਚਾਹੀਏ। ਸੋ ਇਹ ਜੋ ਪੋਲੀਟੀਕਲਾਈਜ਼ੇਸ਼ਨ ਇਹ ਸਾਰੇ ਮਾਮਲੇ ਕਾ ਹੋ ਰਹਾ ਹੈ ਔਰ ਆਪ ਹੈਰਾਨ ਹੋ ਗਏ ਅਗਰ ਆਪ ਇਨਲੀਗਲ ਕਾਮ ਕਰਾ। ਸੁਪਰੀਮ ਕੋਰਟ ਕੇ ਫੈਸਲੇ ਹੈ ਕਿ ਦੋ FIR ਇੱਕ ਕੇਸ ਮੇਂ ਨਹੀਂ ਹੋ ਸਕਤੀ। FIR ਦਰਜ ਕਰੀ ਗਈ ਹੈ ਔਰ ਕੋਟ ਕਪੂਰੇ ਕੀ ਇੰਸੀਡੈਂਟ ਫਾਇਰਿੰਗ ਕੇ ਇੰਸੀਡੈਂਟ ਮੇਂ 307 ਆਰਮਸ ਐਕਟ ਮੇਂ ਵਿਟਨੈਸ ਕੇ ਰੂਪ ਮੇਂ ਬੁਲਾ ਲਿਆ ਔਰ ਉਸਮੇਂ ਆਪ ਹੈਰਾਨ ਹੋ ਗਏ ਕਿ ਜਿਸਕੇ ਬਿਆਨ ਪੇ ਹੁਆ ਹੈ ਉਸਨੇ ਵੀ ਕਹੀਂ ਬਾਦਲ ਸਾਹਿਬ ਸੁਖਬੀਰ ਜੀ ਕਾ ਕਹੀਂ ਨਾਮ ਨਹੀਂ ਲਿਆ। ਮਗਰ ਫਿਰ ਵੀ ਅਬ ਕਿਆ ਪੋਲੀਟੀਕਲ ਕੰਪਲਸ਼ਨ ਸੀ ਫਿਰ ਵੀ ਬੁਲਾਇਆ ਅਨਪਛਾਤੇ ਉਨਕੀ ਤਰਫ ਸੇ ਤੋ ਬਿਆਨ ਔਰ ਆਪ ਬੋਲ ਰਹੇ ਹੈ ਕਿ ਮੈਨੇ 3 ਸਾਲ ਪਹਿਲੇ ਕਹੀਂ ਬਿਆਨ ਦੀਏ ਹੀ ਨਹੀਂ। ਮਗਰ ਇਹ ਜੋ ਉਨਕੋ ਜੈਸੇ ਵੋ ਆਪਨੇ ਔਰ ਵੀ ਬਿਆਨ ਲੋਗੋਂ ਕੋ ਦੇਖੀਏ ਥੇ ਕਿਉਂਕਿ ਇਹ ਕੁਛ ਦਿਨ ਪਹਿਲਾਂ ਜਾਖੜ ਸਾਹਿਬ ਨੇ ਬੋਲਾ ਥਾ, ਸ਼ਾਇਦ ਰਾਹੁਲ ਗਾਂਧੀ ਨੇ ਉਨਕੋ ਇਸ਼ਾਰਾ ਕਰਾ ਥਾ ਕਿ SIT ਕੇ ਸਾਹਮਣੇ ਸੁਖਬੀਰ ਕੋ ਵੀ ਬੁਲਾਣਾ ਚਾਹੀਏ। ਤਬ ਹਮ ਕਹਤੇ ਹੈ ਕਿ ਪੋਲੀਟੀਕਲੀ ਮੋਟੀਵੇਟਡ ਹੈ ਇਹ SIT ਨੇ ਤਭੀ ਜਾਖੜ ਕੇ ਕਹੇ ਪੇ ਰਾਹੁਲ ਗਾਂਧੀ ਕੇ ਇਸ਼ਾਰੇ ਪੇ ਸੁਖਬੀਰ ਜੀ ਕੋ ਬੁਲਾ ਲਿਆ ਜਬਕੋ ਸਭ ਕੋ ਪਤਾ ਕਿ ਵੋ ਉਸ ਦਿਨ ਮੇਂ ਸਟੇਟ ਮੇਂ ਨਹੀਂ ਥੇ। ਔਰ ਆਜ ਵੀ ਮੇਰਾ ਇਹ ਕਹਿਣਾ ਹੈ ਕਿ ਇਹ ਸਿਰਫ ਔਰ ਸਿਰਫ ਸਿਆਸਤ ਔਰ ਕੁਛ ਨਹੀਂ ਹੈ ਔਰ ਆਜ ਉਸ ਸਿਆਸਤ ਕੇ ਇਲਜ਼ਾਮ ਪੰਜਾਬ ਕੇ ਜੋ ਹਾਲਾਤ ਖਰਾਬ ਹੋ ਰਹੇ ਹੈ ਆਜ ਤੋ ਬਿੱਟੂ ਜੀ ਨੇ ਬਿਆਨ ਦੇ ਦਿਆ ਉਨਕੇ MP ਨੇ। ਮੈਂ ਉਨਕੋ ਪੁੱਛਣਾ ਚਾਹਤਾ ਹੂੰ ਬਿੱਟੂ ਜੀ ਵੋ ਆ ਕੇ ਰਾਤ ਕੇ ਅੰਧੇਰੇ ਮੇਂ ਮਿਲਤਾ ਕਿਸ ਕੋ ਥਾ? ਵੋ 20 ਕਰੋੜੀ ਕਾਂਗਰਸੀ ਬਾਬਾ ਆਪਕੇ ਮਿਨਿਸਟਰ ਸਾਹਿਬਾਨੋ ਕੋ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪ ਬੋਲਤੇ ਕਿ ਹਾਂ ਮੇਰੇ ਕੋ ਮਿਲ ਕੇ ਗਿਆ। ਸੁੱਖੀ ਰੰਧਾਵਾ ਕੋ ਮਿਲਤਾ ਥਾ, ਪੁਲਿਸ ਉਸਕੇ ਇਸਕੌਟ ਕੇ ਸਾਥ ਵੋ ਆਤੇ ਥੇ ਔਰ ਜਾਤੇ ਥੇ। ਤੋ ਆਜ ਜੋ ਹਾਲਾਤ ਖਰਾਬ ਹੋ ਰਹੇ ਹੈ ਤੋ ਕਿਆ ਅਬ ਉਸਮੇ ਵੀ ਇਨਕੁਆਇਰੀ ਹੋਣੀ ਚਾਹੀਏ? ਯੇ ਮਿਨਿਸਟਰ ਸਾਹਿਬਾਨੋ ਕੋ ਬੁਲਾਣਾ ਚਾਹੀਏ, ਇਨਕੀ ਇਨਕੁਆਇਰੀ ਹੋਣੀ ਚਾਹੀਏ। ਔਰ ਮੈਂ ਸਖਤ ਨਿੰਦਿਆ ਔਰ ਨਿਖੇਧੀ ਕਰਤਾ ਹੂੰ ਜਿਸ ਤਰੀਕੇ ਸੇ ਜੋ ਆਮ ਆਦਮੀ ਪਾਰਟੀ ਕੇ ਫੂਲਕਾ ਔਰ ਆਪ ਮੇਰੇ ਕੋ ਪਤਾ ਲਗਾ ਹੈ ਮਿਨਿਸਟਰ ਵੀ ਪੰਜਾਬ ਕੇ ਹੈ ਜਿਨ੍ਹੋਂ ਨੇ ਆਰਮੀ ਚੀਫ ਦੇਖੋ ਇੰਟੈਲੀਜੈਂਸ ਆਪਰੇਟਰਸ ਆਰਮੀ ਕਾ ਸਬਸੇ ਤਗੜਾ ਅਗਰ ਉਹਨਾਂ ਨੇ ਵਾਰਨਿੰਗ ਦੀ ਥੀ ਆਪ ਉਨਕੀ ਵਾਰਨਿੰਗ ਕੇ ਬਾਰੇ ਇਹ ਬੋਲੋ ਕਿ ISI ਅੱਛੀ ਹੋ ਗਈ ਹੈ ਆਰਮੀ ਚੀਫ ਨਹੀਂ ਠੀਕ ਹੈ। ਇਹ ਕੋਈ ਹਿੰਦੁਸਤਾਨੀ ਬਰਦਾਸ਼ਤ ਨਹੀਂ ਕਰੂਗਾ। ਇਹ ਫੌਜੀਓ ਨੇ ਵੀਰ ਜਵਾਨੋ ਨੇ ਇਹ ਦੇਸ਼ ਕੀ ਆਜ਼ਾਦੀ ਕੇ ਲਈ ਇਤਨਾ ਬੜਾ ਬਲੀਦਾਨ ਔਰ ਸ਼ਹਾਦਤ ਦੀ ਹੈ। ਸ਼੍ਰੋਮਣੀ ਅਕਾਲੀ ਦਲ ਅੱਜ ਆਰਮੀ ਚੀਫ ਕੇ ਔਰ ਹਰ ਉਸ ਫੌਜੀ ਔਰ ਪੈਰਾਮਿਲਟਰੀ ਫੋਰਸ ਕੇ ਸਾਥ ਖਲੋਤਾ ਔਰ ਹਮ ਆਸ ਕਰੇਂਗੇ ਕਿ ਇਨਕੇ ਖਿਲਾਫ ਕਾਰਵਾਈ ਵੀ ਹੋਵੇ। ਸੁੱਖੀ ਰੰਧਾਵਾ ਸ਼ੁਡ ਬੀ ਡਿਸਮਿਸਡ ਫਰੋਮ ਦਾ ਗਵਰਨਮੈਂਟ ਐਂਡ ਅ ਕੇਸ ਰਜਿਸਟਰਡ ਆਫ ਸੈਡੀਸ਼ਨ ਫਾਰ ਟ੍ਰਾਇੰਗ ਟੂ ਇਨਸੀਨੂਏਟ ਦੈਟ ਆਰਮੀ ਚੀਫ ਕੀ ਇਸਮੇ ਕੋਈ ਇਨਵਾਲਵਮੈਂਟ ਹੋ ਸਕਤੀ ਹੈ। ਆਪਕਾ ਜਾ ਕੇ ਮਿਨਿਸਟਰ ਉਸ ਜਰਨੈਲ ਕੋ ਜੱਫੀ ਡਾਲੇ ISI ਕੇ ਜੱਫੀ ਡਾਲੇ ਵੋ ਬਹੁਤ ਬੜੀਆ, ਮਗਰ ਆਰਮੀ ਚੀਫ ਆਪਣਾ ਕਾਮ ਕਰੇ ਬੇਖੂਬੀ ਕਾਮ ਕਰੇ ਤੋ ਵੋ
उसको शक की निगाहों से देखा जाता है। और उन्होंने एक बात और कही कि बादल साहब बार बार कह रहे थे कि अमन शांति को खतरा है, तो बादल साहब भी जो कह रहे थे वो बात सच्ची होगी।